ਮਾਂ ਨੇ ਕਿਹਾ ਵੇ ਬੱਚਿਆ ਮੈਂ ਬਿਮਾਰ ਹਾਂ, ਨਾਲੇ ਮੈਂ ਮਜ਼ਦੂਰ ਹਾਂ, ਅੱਖਾਂ ਤੋਂ ਨਵੀਨੀ ਆ, ਚਾਹ ਤੈਨੂੰ ਆਜ਼ਾਦਾ ਦੇਨੀ ਆ, ਲੇਕਿਨ ਨਬੀ ਦੇ ਮਿਲਣ ਦੇ ਟਿਕਾਣੇ ਦੋ ਨੀ, ਜਾਂ ਮਸਜਿਦ ਜਾਂ ਘਰ, ਜੇ ਮਸਜਿਦ ਜਾਏ ਨਬੀ ਮਿਲ ਪਵੇ ਠੀਕ ਹੈ, ਘਰ ਨਹੀਂ ਜਾਣਾ, ਜੇ ਘਰ ਜਾਏ ਨਬੀ ਮਿਲ ਪਵੇ ਠੀਕ ਹੈ, ਮਸਜਿਦ ਚ ਨਹੀਂ ਜਾਣਾ, ਰਾਤ ਰਹਿਣੀ ਨਹੀਂ, ਵਾਪਸ ਆ ਜਾਣਾ। ਕਹਿ ਗਿਆ ਨੀ ਅੰਮਾ ਤੂੰ ਛੁੱਟੀ ਦੇ, ਮੈਂ ਗਿਆ ਤੇ ਆਇਆ, ਹੁਣ ਨੂਰ ਦੀ ਨਾਕਾ ਤੇ ਸਵਾਰ ਹੋਏ, ਜਾਊਂਗੀ ਬਣ ਕੇ ਜੋਗਨ ਸਰਕਾਰ ਕੀ, ਜਰਾ ਹੱਥ ਖੜੇ ਕਰੋੜੇ ਪਿਆਰ ਵਾਲੇ, ਉਹ ਜਾਊਂਗੀ ਬਣ ਕੇ ਜੋਗਨ ਗਲੀ ਮੇ ਵਾਰੂੰਗੀ ਆਪਣਾ ਤਨ ਮਨ ਸਰਕਾਰ ਕੀ, ਗਲੀ ਮੇ ਜਾਊਂਗੀ ਬਣ, ਸਾਰੇ ਮਿਲ ਕੇ ਪੜੋ ਮਜ਼ਾ ਆਏਗਾ, ਜਾਊਂਗੀ ਬਣ ਕੇ ਜੋਗਨ ਗਲੀ ਮੇ ਵਾਰੂੰਗੀ ਆਪਣਾ ਤਨ ਮਨ ਸਰਕਾਰ ਕੀ ਗਲੀ, ਇਹ ਟੁਰਿਆ ਅੱਲਾ ਨੇ ਕਿਹਾ ਇਯਾ ਤੁਲ ਮਲਾਇਕਾਤੀ ਅਖਲੂ ਮੁਸੱਲਾ ਸਮਾਵਾਤੀ ਵਾ ਮੇਰੂ ਅਰਦੀ, ਉਹ ਫਰਿਸ਼ਤਿਓ ਤਸਮੀਆਂ ਰੱਖ ਦਿਓ, ਮਸੱਲੇ ਲਪੇਟ ਦਿਓ, ਬਾਰੀਆਂ ਖੋਲੋ, ਵੇਖੋ ਮੇਰਾ ਇੱਕ ਯਾਰ ਦਾ ਆਸ਼ਕ ਓਏ ਮਦੀਨੇ ਚੱਲਿਆ ਜੇ, ਕਰਨ ਤੋਂ ਲੱਗ ਕੇ ਮਦੀਨੇ ਤੱਕ ਨੂਰੀ ਪਰ ਵਛਾ ਦਿਓ, ਜਿੱਥੋਂ ਅਵੈਸ ਦੀ ਡਾਚੀ ਲੰਘਣੀ ਏ, ਜਾਊਂਗੀ ਬਣ ਕੇ ਜੋਗਨ ਅਵੈਧ ਡਾਚੀ ਆਪਣੀ ਦੁੜਾਈ ਜਾ ਰਹੇ ਨੇ, ਬੋਰ ਹੋ ਗਿਆ ਆ ਗਿਆ ਜਿਹੜੀ ਜਗ੍ਹਾ ਤੇ ਇਮਾਮ ਉਲੰਬੀਆ ਨੇ ਕੁੜਤਾ ਲਾਇਆ ਸੀ ਤੇ ਕਿਹਾ ਸੀ ਖੁਸ਼ਬੂ ਪਿਉਂਦੀ ਏ, ਉਸ ਜਗ੍ਹਾ ਤੇ ਅਵੈਸ ਨੇ ਡਾਚੀ ਰੋਕੀ, ਇੱਥੇ ਯਾਰ ਦੇ ਕਦਮਾਂ ਦੇ ਨਿਸ਼ਾਨ ਪੈ ਨਜ਼ਰ ਆਉਂਦੇ, ਅਵੈਸ ਉਤਰਿਆ ਜ਼ਮੀਨ ਤੇ, ਗੱਲ ਸੁਣੀ ਗੌਰ ਦੇ ਨਾਲ, ਹੁਣ ਦੁਆ ਕਰੀ ਟਾਂ ਨਾ ਟੁੱਟੇ, ਜਾਂ ਉਤਰਿਆ ਇਧਰੋਂ ਡੀਗਰ ਦੀ ਬਾਂਗ ਮਿਲੀ ਏ, ਇੱਕ ਆਸ਼ਿਕ ਖਲੋਤਾ ਹੈ ਦੂਜਾ ਪਿਆਂਦਾ ਅੱਲਾਹੁ ਅਕਬਰ ਅੱਲਾਹ, ਫਿਕਰਾ ਸੁਣਿਆ ਜੇ ਮੇਰਾ ਅੱਲਾਹੁ ਅਕਬਰ, ਜਾਂ ਅਵੈਸ ਨੇ ਸੁਣੀ ਆਵਾਜ਼, ਕਹਿਣ ਲੱਗਾ ਅਵੈਸ ਤੂੰ ਪਿਆ ਸੋਚਦਾ ਸੈ ਮੈਂ ਕੱਲਾ ਹੀ ਆਸ਼ਿਕ ਹਾਂ, ਇੱਥੇ ਤੇ ਹੋਰ ਵੀ ਹੈ, ਇਹ ਮੇਰਾ ਸ਼ੇਰ ਬੜਾ ਮਸ਼ਹੂਰ ਹੋਇਆ, ਜਾਂ ਅਜ਼ਾਨ ਸੁਣੀਏ ਅਵੈਸ ਕੋਲ ਕਹਿੰਦੇ ਨੇ ਜ਼ਰਾ ਠਹਿਰ ਜਾ ਮੁਅੱਜ਼ਨ, ਮੇਰਾ ਦਿਲ ਲਰਜ ਰਹਾ ਹੈ, ਕਹੀਂ ਕਾਬਾ ਗਿਰ ਨਾ ਜਾਏ ਤੇਰੀ ਸ਼ੋਰ ਮਸਤਾਂ ਸੇ, ਜ਼ਰਾ ਠਹਿਰ ਜਾ, ਜ਼ਰਾ ਮਿਲ ਕੇ ਕਹਿ ਜ਼ਰਾ ਠਹਿਰ ਜਾ, ਮੇਰਾ ਦਿਲ ਲਰਜ ਰਹਾ ਹੈ, ਕਹੀਂ ਕਾਬਾ ਗਿਰ ਨਾ ਜਾਏ ਤੇਰੀ ਸ਼ੋਰ ਮਸਤ, ਅਜ਼ਾਨ ਸੇ ਇਹ ਹੁਣ ਤੁਰ ਪਏ ਨੇ ਦਿਲੀ ਸਵਾਲੇ, ਮਸਜਿਦ ਵਿੱਚ ਮੇਰਾ ਨਬੀ ਹੋਏਗਾ, ਅਜ਼ਾਨ ਹੋਈ ਏ ਕਾਇਨਾਤ ਦਾ ਰਸੂਲ ਮਸੀਤੇ ਹੋਏਗਾ, ਜਾਂ ਮਸਜਿਦ ਵਿੱਚ ਆਏ ਨੇ, ਵੇਖ ਅੱਲਾ ਦੀ ਕੁਦਰਤ, ਉਹ ਹੈਰਾਨ ਹੋ ਕੇ ਮੈਨੂੰ ਵੇਖਣ ਵਾਲੇ ਆ, ਇਹਨੇ ਕਦਮ ਰੱਖਿਆ ਮਸੀਤੇ, ਮੇਰੇ ਨਬੀ ਨੇ ਕਦਮ ਰੱਖਿਆ ਉਜਰੇ ਚ, ਇਹ ਮਸਜਿਦ ਵਿੱਚ ਮੇਰਾ ਨਬੀ ਉਜਰੇ ਚ, ਕੁਦਰਤ ਨਾ ਉਹਦੀ ਕੁਦਰਤ ਨਾ, ਟਾੜ ਦੇ ਕੱਪੜੇ ਪਹਿਨ, ਊਠਾਂ ਦੀ ਖੱਲ ਦੇ, ਅੱਗੇ ਸੁਹਾਬਾ ਬੈਠੇ, ਅਸਲਾਮ ਅਲੈਕੁਮ, ਵਾਲੇਕੁਮ ਅਸਲਾਮ, ਇਹ ਐਨਾ ਨਬੀਉੱਲਾ, ਅੱਲਾ ਦਾ ਨਬੀ ਕਿੱਥੇ, ਉਹਨਾਂ ਨੇ ਕਿਹਾ ਉਹ ਤੇ ਹੋਵਾ ਫਿਲ ਬੈਦ, ਇਹ ਨਾਲ ਹੀ ਤੇ ਘਰ ਹੈ, ਫਰਮਾਇਆ ਜਦੋਂ ਆਉਣ ਤੇ ਮੈਨੂੰ ਜ਼ਰਾ ਜਲਦੀ ਹੈ ਮੇਰਾ ਸਲਾਮ ਕਿਆ ਦੇ, ਮੇਰਾ ਸਲਾਮ ਕਿਆ, ਜਾਗੀ ਮੈਂ ਮੰਜ਼ਰ ਲੱਗਾ ਪਈ, ਇਹ ਨਿਕਲਿਆ ਮਸੀਹ ਤੋਂ ਬਾਹਰ, ਇਹਨੇ ਕਦਮ ਰੱਖਿਆ ਮਸੀਹ ਤੋਂ ਬਾਹਰ, ਮੇਰੇ ਨਬੀ ਨੇ ਕਦਮ ਰੱਖਿਆ ਮਸੀਹ ਦੇ ਚ, ਇਹ ਨਿਕਲਿਆ ਬਾਹਰ, ਨਬੀ ਆਏ ਨੇ ਮਸੀਹ ਤੇ, ਉਹ ਮੇਰੇ ਗੁਲਾਮੋ ਅਜੇ ਅਜੇ ਹੁਣੇ ਹੁਣੇ ਕੌਣ ਆਇਆ ਸੀ, ਕਾਸ਼ ਰਾਤੀ ਮਲੰਗੋ ਕਰਾਓ ਮਹਿਫਲ, ਰਾਤ ਆਉਂਦੀ ਤੇ ਮੈਂ ਪੜਦਾ ਵੈਸ ਕਮ ਅਜ਼ ਕਮ ਚਾਰ ਘੰਟੇ, ਕੌਣ ਆਇਆ ਸੀ, ਸਿਆਬਾ ਕਰਾਮ ਨੇ ਕਿਹਾ ਕਮਲੀ ਵਾਲੇ, ਉਮਰੇ ਫਾਰੂਕ ਨੇ ਕਿਹਾ ਕਮਲੀ ਵਾਲਿਆ, ਊਠਾਂ ਦੀ ਬੋਲਦੀ ਸੀ,
ਊਠਾਂ ਦੀ ਜਾਦਾ ਲਵੋ ਸੀ। ਮੁਸਕਰਾ ਕੇ ਮੇਰੇ ਨਬੀ ਨੇ ਕਿਹਾ ਯਾਦ ਕਰ ਮੈਂ ਕਿਹਾ ਸੀ ਉਹਨੇ ਆਉਣਾ ਤੁਸੀਂ। ਕਮਲੀ ਵਾਲਿਆ ਤੈਨੂੰ ਕਿਵੇਂ ਪਤਾ ਲੱਗਾ? ਮੁਸਕਰਾ ਕੇ ਮੇਰੇ ਨਬੀ ਨੇ ਕਿਹਾ ਉਹ ਮੇਰੀ ਮਸੀਤ ਦੇ ਫਰਜ਼ ਤੋਂ ਲੱਗ ਕੇ ਅਰਸ਼ ਤੱਕ ਇਸ਼ਕ ਦੀ ਬੱਤੀ ਵੀ ਬਲਦੀ ਏ, ਕੌਣ ਆਇਆ ਸੀ? ਬੋਲੇ ਨੀ ਜੇ ਕੌਣ ਹੈ? ਜਰ ਚਸ ਪੜੀ ਇਹਦੇ, ਜਿਹਦਾ ਮੁਹੰਮਦ ਪੁੱਛੇ ਨਾ ਵੀ ਕੌਣ ਆਇਆ ਸੀ ਉਹਨੂੰ ਵੈਸਾ। ਤੁਹਾਡੇ ਹੱਥ ਥੱਕੇ ਨੂੰ ਸਮਾਨ ਲੱਗਾ, ਕੌਣ ਆਇਆ ਸੀ? ਉਮਰੇ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਅਸੀਂ ਦੌੜ ਪਏ ਮਸੀਹ ਤੋਂ ਬਾਹਰ ਨਿਕਲੇ। ਇੰਨਾ ਮਸਤੂਰ ਵਲੀ ਆ ਖਾਜਾ ਅਵੈਸ ਕਰ, ਖਾਜਾ ਅਵੈਸ ਕਰ। ਇਮਾਮ ਉਲੰਬੀਆ ਇਹਦੇ ਤੋਂ ਬਾਅਦ ਆਇਆ ਆਪਣੇ ਮਕਾਨ ਤੇ। ਅੰਮਾ ਜੀ ਐਸ਼ਾ ਸਦੀਕਾ ਆਉਂਦੀਆਂ ਨੇ ਰਜ਼ੀ ਅੱਲਾਹ ਤਾਲਾ ਅਨਹਾ, ਇਹ ਕਮਲੀ ਵਾਲਿਓ ਜਲਦੀ ਜਲਦੀ ਮਸੀਹ ਤੇ ਗਏ ਸੋ ਖੈਰ ਤੇ ਆਏ। ਫਰਮਾਇਆ ਐਸ਼ਾ ਜਿਹੜਾ ਉੱਥੇ ਆਇਆ ਸੀ ਇੱਕ ਦਿਨ ਤੇਰੇ ਬੂਹੇ ਤੇ ਵੀ ਆਏਗਾ, ਅਗਰ ਉਹ ਆਵੇ ਉਹਨੂੰ ਮੰਜੀ ਡਾ ਕੇ ਦੇਣੀ ਏ, ਉਹਦੇ ਕੋਲੋਂ ਬਖਸ਼ਿਸ਼ ਦੀ ਦੁਆ ਕਰਾਣੀ। ਇਹ ਉਹ ਮੋਮਨਾ ਦੀ ਮਾਂ ਏ ਜਿਹਦੀ ਅੱਖ ਦੇ ਇਸ਼ਾਰੇ ਨਾਲ ਦੋਜ਼ਖੀ ਜੰਨਤ ਜਾਣਗੇ। ਤੇ ਰਸੂਲ ਪਿਆਂਦਾ ਵੀ ਉਹਦੇ ਕੋਲੋਂ ਅੰਦਾਜ਼ਾ ਕਰੋ ਵੈਸ ਕਿਸ ਚੀਜ਼ ਦਾ, ਵੈਸ ਕਿਸ ਚੀਜ਼ ਦਾ। ਮੁਲਾਕਾਤ ਨਹੀਂ ਹੋਈ, ਮੈਂ ਮੰਜ਼ਰ ਛੋੜ ਰਿਹਾ। ਫਾਰੂਕ ਆਜ਼ਮ ਬੈਠੇ ਨੇ, ਅਲੀ ਆਏ ਨੇ ਬਾਹਰੋਂ, ਸਰਕਾਰ ਨੇ ਉਹ ਖੋਲਿਆ ਸੰਦੂਕ, ਉਹ ਚੋਲਾ ਕੱਢਿਆ। ਤੈਨੂੰ ਚੁੰਮ ਚੁੰਮ ਅੱਖੀਆਂ ਤੇ ਲਾਵਾਂ, ਉਸ ਦਕੜੇ ਜਾਵਾਂ ਮਿੱਟੀਏ ਮਦੀਨੇ ਦੀਏ, ਤੈਨੂੰ ਲੱਗਣ ਨਾ ਟੱਤੀਆਂ ਹਵਾਵਾਂ, ਮੈਂ ਵਾਰੀ ਵਾਰੀ ਜਾਵਾਂ ਮਿੱਟੀਏ। ਇਹਨੇ ਚੋਲਾ ਕੱਢਿਆ ਇਵੇਂ ਚੁੰਮ ਕੇ ਅੱਖਾਂ ਤੇ ਲਾਇਆ, ਮੇਰੇ ਮੌਲਾ ਆਏ ਨੇ ਮਸੀਹ ਤੇ। ਅਦਲੇ ਫਰੂਕੀ ਜਾ ਰਹੀ ਹੈ, ਫਰਮਾਇਆ ਉਮਰ ਪਹਿਚਾਣ, ਕੁਰਸੀ ਅਦਾਲਤ ਛੁੱਟੀ ਏ, ਰੋ ਪੈ ਮੀਰਨ ਮੋਮੇਨੀ, ਇਹ ਜਾਲੀ ਏ ਚੋਲਾ ਰਿਆਣ। ਫਰਮਾਇਆ ਫਿਰ ਯਾਦ ਕਰ, ਉਹ ਵੇਲਾ ਯਾਦ ਕਰ ਜਦੋਂ ਸੋਹਣੇ ਕਿਹਾ ਸੀ ਵੀ ਤੁਸਾਂ ਦੋਵਾਂ ਜਾਣਾ ਤੇ ਚੱਲੀਏ। ਵਕਤ ਆ ਗਏ ਇਹ ਜਦੋਂ ਚੋਲਾ, ਮੈਂ ਤੈਨੂੰ ਗੱਲ ਲੱਗਾ ਅਜੀਬ ਸੁਣਾ, ਆ ਲੈ ਕੇ ਚੱਲੀਏ। ਹੁਣ ਦੋ ਊਠ ਜਾਂ ਦੋ ਘੋੜੇ, ਤੂੰ ਤੇ ਅਮੀਰ ਅਲ ਮੋਮਿਨੀਨ, ਇੱਕ ਤੇ ਉਮਰ ਇੱਕ ਤੇ ਅਲੀ, ਸਮਾਨ ਲੱਗੇ ਦੋਵੇਂ ਬਹਿ ਗਏ ਨੇ। ਇੰਨੀ ਦੇਰ ਨੂੰ ਅੱਗੋਂ ਆ ਕੇ ਘੋੜੇ ਦੀ ਵਾਗ ਫੜੀਏ ਬਲਾਲ ਨੇ ਅਲੀ ਦੀ, ਕੀ ਗੱਲ ਖੈਰ ਹੈ? ਉਹਨੇ ਕਿਹਾ ਵਾਗ ਫੜਾਈ ਲੈਣੀ, ਤੂੰ ਸੁਣਿਆ ਹੀ ਨੀ, ਵਾਗ ਫੜਾਈ ਕਿਹਦੇ ਕੋਲੋਂ? ਅਲੀ ਕੋਲ। ਫਰਮਾਇਆ ਮੰਗ, ਉਹਨੇ ਕਿਹਾ ਅਵੈਸ ਕੋਲ ਚੱਲਿਓ, ਕਿਹਾ ਫਿਰ ਮੈਨੂੰ ਵੀ ਲੈ ਚੱਲੋ ਨਾਲ, ਮੈਂ ਵੀ ਤੇ ਵੇਖਾਂ ਵੀ ਲਿੱਤਰ ਮੈਂ ਖਾਂਦਾ ਰਿਹਾ ਤੇ ਚੱਲੇ ਉਹਦੇ ਕੋਲੋਂ। ਅਲੀ ਬਾਗ ਮੁਸਕਰਾ ਕੇ ਕਹਿਣ ਲੱਗੇ ਤੂੰ ਉਹਨੂੰ ਵੇਖ ਸਕਦਾ ਨਹੀਂ। ਫਰਮਾਇਆ ਮੈਂ ਜਾਣਾ। ਫਰਮਾਇਆ ਪਾਓ ਮਗਰ, ਕਿੰਨੇ ਬੰਦੇ ਗਏ ਨੇ? ਉੱਚੀ ਤੇ ਬੋਲ, ਫਾਰੂਕ ਆਜ਼ਮ ਇੱਕ, ਅਲੀ ਮੁਰਜ਼ਾ ਦੋ ਤੇ ਬਲਾਲ ਤਿੰਨ, ਕਿੰਨੇ? ਇੱਕ ਵਾਰੀ ਫਿਰ ਬੋਲੀ, ਤਿੰਨ ਤਿੰਨ। ਤੇ ਕਿੱਥੇ ਜਾ ਰਹੇ? ਅਵੈਸ ਕੋਲ। ਅਵੈਸ ਸਿਆਬੀ ਨਹੀਂ, ਜਿਹੜਾ ਸਿਆਬੀ ਨਾ ਹੋਵੇ ਵਲੀ ਹੁੰਦਾ। ਇਹਦਾ ਮਤਲਬ ਵਲੀਆਂ ਨੂੰ ਜਾ ਕੇ ਮਿਲਣਾ ਇਹ ਉਮਰ ਦੀ ਵੀ ਸੁਨਤ ਏ, ਬਲਾਲ ਦੀ ਵੀ ਸੁਨਤ ਏ, ਅਲੀ ਦੀ ਵੀ ਸੁਨਤ। ਬੋਲੋ ਸਰ, ਇਹ ਚੱਲ ਪਏ ਨੇ, ਚਲਦਿਆਂ ਚਲਦਿਆਂ ਆ ਗਏ ਕੂਫੇ, ਰੌਲਾ ਪੈ ਗਿਆ ਜਾਓ ਅਮੀਰ ਉਲ ਮੋਮਿਨੀਨ ਉਮਰ ਇਬਨ ਅਲ ਖਤਾਬ। ਔਰ ਹਜ਼ਰਤ ਉਮਰ ਦਾ ਵਜਕਾ ਬੜਾ ਸੀ, ਇੰਜਾਂ ਹੀ ਦੁਨੀਆ ਕਰਦੀ ਸੀ, ਇੰਜਾਂ ਬੋਲ ਦੱਸੇ ਕਿਵੇਂ ਕਰਦੀ ਸੀ। ਆ ਤੇ ਫਿਰ ਨਾਲ ਅਲੀ ਹੋ ਗਏ ਜਿਹਦਾ ਨਾਰਾ ਸੁਣ ਕੇ ਖੈਬਰ, ਉਹ ਸਰਕਾਰ ਖਾਣਾ ਫਰਕਾਇਆ ਮੈਨੂੰ ਛਾਬੇ ਉਣਨ ਦੀ ਜਾਂਚ ਤੇ ਟੋਪੀਆਂ ਦੀ, ਉਹ ਮੈਂ ਉਣ ਕੇ ਇੰਨਾ ਕੁ ਕਮਾ ਲਾਂਗਾ ਜਿਹਦੇ ਨਾਲ ਰੋਟੀ ਖਾ ਲਾਂ, ਤੁਹਾਡੀ ਮਿਹਰਬਾਨੀ ਮਸੀਤੇ ਲੈ ਲੈ। ਮਸੀਤੇ ਆ ਗਏ, ਲੋਕਾਂ ਦੇ ਹੌਸਲੇ ਟੈਗ ਲੈ ਵੀ ਨਾ, ਲੋਕਾਂ ਨੇ ਸ਼ਰਾਬ ਤੋਂ ਬਚਣਾ ਜੀ, ਨਾ ਬਦਮਾਸ਼ੀ ਤੋਂ ਮੁੜਨਾ, ਵੀ ਇਹ ਤੇ ਬਾਬੇ ਦੀ ਮਸੀਤੇ ਬੜੇ ਜਾਂਦੇ ਨੇ। ਆਪਨੇ ਫਰਮਾਇਆ ਇੱਕ ਦਫ਼ਾ ਐਲਾਨ ਕਰ ਦਿਓ ਵੀ ਕੋਈ ਬੰਦਾ ਘਰ 'ਚ ਨਾ ਰਵੇ ਮਸੀਤੇ ਆ। ਫਿਰ ਬੋਲੋ ਕੋਈ ਬੰਦਾ ਘਰ ਰਵੇ ਨਾ, ਸਾਰੇ ਮਸੀਤੇ ਆਓ। ਸਾਰੀ ਦੁਨੀਆ ਆ ਗਈ, ਤਵੱਜੋ, ਜਦੋਂ ਮਸਜਿਦ 'ਚ ਆ ਗਏ ਨਾ ਸਾਰੇ,